कैंपस प्रोग्राम च तुहाडा सब दा स्वागत है। अज असीं तुहानूं लैके चल रहे हां GHG खालसा कॉलेज ऑफ फार्मेसी गुरसर सुधार लुधियाना। GHG कॉलेज बच्चों लई एक वरदान है। कॉलेज विखे वख-वख तरीके दे कोर्सेज करवाए जांदे ने। कॉलेज विखे डी फार्मेसी, बी फार्मेसी, एम फार्मेसी ते होर वख-वख तरीके दे कोर्सेज करवाए जांदे ने। कॉलेज विच बच्चों नूं पढ़ाई दे नाल नाल कल्चरल एक्टिविटीज़ दे नाल भी जोड़िया जांदा है। इतों पढ़ के विद्यार्थी अपना फ्यूचर बहुत उज्जवल बना रहे ने। इतों का स्टाफ बेहद तजुर्बेकार ते मेहनती है। सारी टीम ने इतों के प्रिंसिपल मैम नाल गलबात की, जिन्होंने सानू GHG खालसा कॉलेज ऑफ फार्मेसी बारे विस्तृत जानकारी दी। आओ लैके चलते हैं थानू GHG खालसा कॉलेज ऑफ फार्मेसी गुरुसर सुधार लुधियाना विखे। प्रिंसिपल मैडम विद्याधर दानी, ये कॉलेज जो पिछले लंबे समय तो सेवाएं दे रहा और फार्मेसी के अगर आप गल कर लिए कि कहना चाहोगे कि तुम इतने सेवाएं अपनी दे रहे हो और फार्मेसी का जो स्कोप है अज क्योंकि बच्चे जो प्लस टू तो बाद मूव कर रहे हैं और अगर वो प्लस टू तो बाद फार्मेसी करके मूव भी करना तो फार्मेसी करके या बी फार्मेसी करके जान तो की कहना चाहो। फार्मेसी का देखो यहोजा प्रोफेसन है कि मेडिसिन रिलेटिड है। यदा इतने इंडिया भी बहुत अच्छा स्कोप है, बच्चों को अच्छी जॉब मिल रही है, इंडस्ट्री च जाते हैं, हायर एजुकेशन च जाते हैं, टीचिंग च जाते हैं और रिसर्च विच जाते हैं और ईवन जो फॉरेन भी चले जाते हैं तो उत्थे भी इक्विलेंस करके बच्चों की बहुत अच्छी कैरियर बन सकता और बड़ा स्कोप है इस इंडिया च भी इंडिया तो बाहर। और मैडम अगर आप GHG कॉलेज की गल कर लीजिए जो लंबे समय तो सेवाएं दे रहे हैं जिसे लैबोरेटरीज लैब्स जिद इंफ्रास्ट्रक्चर जरा इन्ना वधिया और इतों के बच्चे जोड़े है इन्ने ज़्यादा बाहर भी मूव कर चुके हैं कि इस कॉलेज का एक मतलब मुकाम आ हर पास किसी भी आप चले जाइए किसी वीडियो फैक्ट्री आप चले जाइए तो तकरीबन अपन GHG कॉलेज के जो बच्चे आ तकरीबन मिली जाते जी। हर इंस्टीट्यूशन का एक हों अपना साड़ी स्ट्रेंथ है साड़ी टीचिंग बच्चों स्किल डिवेलपमेंट करनी उन्होंने प्रैक्टिकल ट्रेनिंग देनी उन्होंने अपनी ट्रेनिंग्स लिए भेजना इंडस्ट्री। सो जो बच्चों की नॉलेज अच्छी होएगी तो वो बहुत अच्छे वैल प्लेस्ड होंगे और वो कॉलेज का नाम भी करेंगे। आर बेस इज आर हार्ड वर्क आर इनपुट आर एजुकेशन एंड एक्सपोजर ऑफ द स्टूडेंट्स टू डिफरेंट एरियाज टू इंडस्ट्री टू रिसर्च। इस करके इस कॉलेज का नाम है क्योंकि बच्चे इतों जब निकलते हैं तो कुछ सीख के निकलते हैं और अपने सर्कल विच अपने फील्ड विच अच्छी तरह परफॉर्म कर पाए। मैडम आप गल कर लिए इतने जो बच्चे पढ़ते हैं उन्होंने पर्सनैलिटी डिवेलपमेंट की गल कर लिए माइंड सैटअप की गल कर लिए पहले ही परिपक्व हो जाते हैं। इतने उन्होंने गेस्ट लैक्चर लगाते हो उन्होंने खुद जरा काउंसल करते हो बच्चों भी भाई जिंदगी जाना अगर तुम बहुत अपनी बॉडी लैंगुएज जी इदा की चाहिए है थोड़ा माइंड सैटअप इदा का चाहिए है और वो थोड़ा हर जी स्किल हैगी ऐसी चाहिए है कि पढ़ाई के नाल नाल प्रैक्टिकल ट्रेनिंग के नाल नाल तुहाडे च ओ क्वालिटीज़ भी जिहड़ियां प्राइट हैं। बिल्कुल बिल्कुल साडे कॉलेज का एक है सिस्टम मैंटर मैंटी सिस्टम। एक मैंटर टीचर हुंदा वो बच्चे की हर तरह की प्रॉब्लम नू सॉल्व करता उहदी हर तरह की डिवेलपमेंट का ध्यान करता। बाकी इंस्टीट्यूशन इनोवेशन सैल है ट्रेनिंग एंड प्लेसमेंट सैल है और कॉलेज दी क्लब है इन्हां सारियां चीज़ां नाल इन्हां क्लब नाल ये जिन्नियां भी सेल्स हैगियां वो बच्चों की हर तरह की डिवेलपमेंट पर पूरा जोर लगा रहा उस करके बच्चों जिहड़े वो ज़्यादा कॉम्पिटेंट बनते हैं और अपने फील्ड जाके बहुत अच्छा परफॉर्म कर पाते। मैडम जिदा तुसीं दस्सिया कि प्लेसमेंट सेल हैगा और बड़े वड्डे कंपनीज जिहड़ियां हैगियां
ਉਹ ਆਲਰੇਡੀ ਟੈਗਡ ਨੇ, ਆਲਰੇਡੀ ਉਹਨਾਂ ਨਾਲ ਅਟੈਚਮੈਂਟ ਹੈਗੀ ਆ, ਔਰ ਬਹੁਤ ਸਟੂਡੈਂਟਸ ਜਿਹੜੇ ਇੱਥੋਂ ਨਿਕਲਦੇ ਜਿਹੜੇ ਹੈਗੇ ਆ ਉਹਨਾਂ ਨੂੰ ਵਧੀਆ ਜੋਬ ਓਪਰਚੁਨਿਟੀਜ਼ ਜਿਹੜੀਆਂ ਇੱਥੋਂ, ਮਤਲਬ ਉਹਨਾਂ ਨੂੰ ਮੂਵ ਵੀ ਨਹੀਂ ਕਰਨਾ ਪੈਂਦਾ, ਜਿਹੜੇ ਹੁਸ਼ਿਆਰ ਬੱਚੇ ਨੇ, ਜਿਹੜੇ ਮਿਹਨਤੀ ਬੱਚੇ ਨੇ, ਉਹਨਾਂ ਨੂੰ ਇੱਥੋਂ ਹੀ ਮਤਲਬ ਜਿਹੜਾ ਹੈਗਾ ਕੰਪਨੀਜ਼ ਲੈ ਜਾਂਦੇ। ਜੀ ਬਿਲਕੁਲ ਬਿਲਕੁਲ, ਪਲੇਸਮੈਂਟ ਸੈੱਲ ਬਹੁਤ ਐਕਟਿਵ ਹੈ, ਔਨ ਕੈਂਪਸ ਆਫ ਕੈਂਪਸ ਪਲੇਸਮੈਂਟਸ ਕਰਾਉਂਦੇ ਆ ਬੱਚਿਆਂ ਤੋਂ ਪਹਿਲਾਂ, ਉਹਨਾਂ ਦਾ ਇੰਟਰਸਟ ਪੁੱਛੀਦਾ, ਇੰਡਸਟਰੀ 'ਚ ਜਾਣਾ ਚਾਹੁੰਦੇ ਆ, ਹਾਇਰ ਐਜੂਕੇਸ਼ਨ ਲਈ ਜਾਣਾ ਚਾਹੁੰਦੇ ਆ, ਹੋਸਪਿਟਲ 'ਚ ਕੰਮ ਕਰਨਾ ਚਾਹੁੰਦੇ, ਵੇਅਰ ਐਵਰ ਦੇ ਚੂਜ਼, ਵੀ ਗਿਵ ਦੈਮ ਅ ਪਲੇਟਫਾਰਮ। ਮੈਡਮ ਕੀ ਕਹਿਣਾ ਚਾਹੋਗੇ ਤੁਸੀਂ ਕਿ ਜਿਹੜੀ ਅੱਜ ਇਹ ਕੋਰਸਿਸ ਨੇ ਫਾਰਮੇਸੀ ਦੇ, ਉਹ ਇੱਕ ਬੱਚਾ ਜਦੋਂ ਇਹ ਫਾਰਮੇਸੀ ਕਰ ਜਾਂਦਾ ਤਾਂ ਉਹਦੇ ਲਈ ਰੋਜ਼ੀ ਰੋਟੀ ਦਾ ਜਿਹੜਾ ਸਾਧਨ ਆ ਉਹ ਇੰਡੀਆ ਦੇ ਵਿੱਚ ਬਹੁਤ ਵਧੀਆ, ਔਰ ਬਾਹਰ ਜਾ ਕੇ ਵੀ ਬਹੁਤ ਵਧੀਆ, ਕਿਉਂਕਿ ਉਹ ਆਪਣਾ ਫਾਰਮੇਸੀ ਸ਼ੋਪ ਵੀ ਖੋਲ੍ਹ ਸਕਦਾ ਹੈਗਾ। ਔਰ ਅੱਜ ਜਿੱਦਾਂ ਗੌਰਮੈਂਟ ਨੇ ਜ਼ਿਆਦਾ ਸਖਤਾਈ ਕਰੀ ਹੈ ਕਿ ਹਰੇਕ ਕੈਮਿਸਟ ਸ਼ੋਪ ਦੇ ਉੱਤੇ ਫਾਰਮੇਸੀ ਵਾਲਾ ਜਿਹੜਾ ਹੈਗਾ ਇੱਕ ਪ੍ਰਾਈਡ ਨਹੀਂ ਚਾਹੀਦਾ, ਉਹੋ ਜਿਹੇ ਰੂਲਸ ਬਣ ਰਹੇ ਨੇ ਜਿਹਦੇ ਨਾਲ ਕਿ ਫਾਰਮੇਸੀ ਵਾਲੇ ਬੰਦੇ ਜਿਹੜੇ ਹੈਗੇ ਉਹਨਾਂ ਨੂੰ ਆਪਣਾ ਜਿਹੜਾ ਹੈਗਾ ਰੋਜ਼ੀ ਰੋਟੀ ਦੇ ਲਈ ਬਹੁਤ ਵਧੀਆ ਸਕੋਪਸ ਰਹਿਣਗੇ। ਬਿਲਕੁਲ ਬਿਲਕੁਲ, ਦੇਖੋ ਫਾਰਮਾਸਿਸਟ ਨੂੰ ਜੋਬ ਬੜੇ ਆਰਾਮ ਨਾਲ ਮਿਲ ਰਹੀ ਹੈ, ਉਹ ਜਿਹੜੇ ਵੀ ਫੀਲਡ 'ਚ, ਆਪਾਂ ਨੂੰ ਪਤਾ ਹੈ ਦਵਾਈਆਂ ਬਣਦੀਆਂ, ਉਹਨਾਂ 'ਤੇ ਰਿਸਰਚ ਹੁੰਦੀ ਹੈ, ਉਹਨਾਂ ਦੀ ਟੈਸਟਿੰਗ ਹੁੰਦੀ ਹੈ, ਉਹ ਸਾਰੇ ਲਈ ਫਾਰਮਾਸਿਸਟ ਦੀ ਜ਼ਰੂਰਤ ਹੈ। ਸੋ ਜੋਬਸ ਬਹੁਤ ਨੇ, ਜੇ ਬੱਚੇ ਦਾ ਇਹ ਐਪਟੀਟਿਊਡ ਹੈ ਉਹ ਜਿੱਧਰ ਵੀ ਜਾਣਾ ਚਾਹੁੰਦਾ, ਈਵਨ ਗੌਰਮੈਂਟ ਦੀਆਂ ਪੋਲਿਸੀਜ਼ ਵੀ ਇਹਨੂੰ ਬਹੁਤ ਫੇਵਰ ਕਰ ਰਹੀਆਂ ਫਾਰਮਾਸਿਸਟ ਦੀ ਜੋਬ ਨੂੰ। ਅਦਰਵਾਈਜ਼ ਵੀ ਜਦੋਂ ਵੀ ਕੋਈ ਮੈਡੀਸਨ ਡਿਵੈਲਪ ਹੋਣੀ ਹੈ ਜਾਂ ਰਿਸਰਚ ਹੋਣੀ ਆ ਜਾਂ ਉਹਨੂੰ ਡਿਸਪੈਂਸ ਕਰਨਾ, ਫਾਰਮੇਸੀ ਇਜ਼ ਐਨ ਇੰਟੀਗਰਲ ਪਾਰਟ ਆਫ ਮੈਡੀਕਲ ਲਾਈਫ, ਸੋ ਕੋਈ ਕਮੀ ਨਹੀਂ ਆ ਜੋਬਸ ਦੀ, ਬਸ ਬੱਚੇ ਪੜ੍ਹ ਕੇ ਉਹਨਾਂ ਦਾ ਐਪਟੀਟਿਊਡ ਹੋਵੇ, ਉਹਨਾਂ ਦਾ ਏਮ ਹੋਵੇ, ਵੀ ਆਰ ਹੇਅਰ ਟੂ ਹੈਲਪ। ਐਂਡ ਐਜ਼ ਫਾਰ ਐਜ਼ ਦਿਸ ਕਾਲਜ ਇਜ਼ ਕੰਸਰਨ, ਹੋਸਟਲ ਫੈਸਿਲਿਟੀਜ਼ ਆਰ ਕੰਸਰਨ, ਬਹੁਤ ਹੀ ਵਧੀਆ ਵੈਲ ਫਰਨਿਸ਼ਡ ਜਿਹੜਾ ਹੋਸਟਲਸ ਹੈਗੇ ਆ ਜਿਹਦੇ ਵਿੱਚ ਬੱਚਿਆਂ ਦੇ ਲਈ ਵਧੀਆ ਖਾਣਾ, ਵਧੀਆ ਰਹਿਣਾ ਸਹਿਣਾ ਉਹਨਾਂ ਦਾ, ਔਰ ਗ੍ਰੀਨਰੀ ਨਾਲ ਭਰੇ ਕੈਂਪਸ ਨੇ ਜਿਹਦੇ ਵਿੱਚ ਆਕਸੀਜਨ ਦੇ ਲੈਵਲ ਜਿਹੜੇ ਬੜੇ ਨੇ, ਔਰ ਹਮੇਸ਼ਾ ਜਿਹੜਾ ਹੈਗਾ ਇੱਥੇ ਹਰਿਆਵਲ ਦੇ ਨਾਲ ਬੱਚਿਆਂ ਦਾ ਮਨ ਖੁਸ਼ ਰਹਿੰਦਾ ਹੈਗਾ, ਇਕਾਂਤ ਜਗ੍ਹਾ ਹੈਗਾ ਜਿੱਥੇ ਬੱਚਿਆਂ ਦਾ ਮਤਲਬ ਸੈਲਫ ਸਟੱਡੀ ਦੇ ਲਈ ਬਹੁਤ ਮਨ ਕਰਦਾ। ਇਹ ਸਾਡੇ ਜਿਹੜਾ ਕੈਂਪਸ ਹੈ ਗੁਰੂ ਹਰਗੋਬਿੰਦ ਜੀ ਦੇ ਨਾਮ 'ਤੇ ਹੈ, ਇੱਥੇ ਦਾ ਜਿਹੜਾ ਔਰਾ ਹੈ, ਜਿਹੜਾ ਇਨਵਾਇਰਮੈਂਟ ਹੈ ਬੜਾ ਕੰਡਿਊਸਿਵ ਹੈ, ਬੱਚੇ ਬਹੁਤ ਅੱਛੀ ਤਰ੍ਹਾਂ ਪੜ੍ਹਾਈ ਦਾ ਮਾਹੌਲ ਮਿਲਦਾ ਉਹਨਾਂ ਨੂੰ, ਔਰ ਆ ਕੇ ਉਹ ਆਪਣੀ ਹਰ ਤਰ੍ਹਾਂ ਦੀ ਡਿਵੈਲਪਮੈਂਟ ਇੱਥੇ ਕਰਦੇ ਆ। ਹੋਸਟਲਸ ਵਿੱਚ ਵੀ ਬਹੁਤ ਅੱਛਾ ਇਨਵਾਇਰਮੈਂਟ ਮਿਲਦਾ, ਕੈਂਪਸ 'ਤੇ ਵੀ ਇੱਥੇ ਦਾ ਜਿਹੜੀ ਗ੍ਰੀਨਰੀ ਹੈ, ਇਨਵਾਇਰਮੈਂਟ ਹੈ ਬਹੁਤ ਕੰਡਿਊਸਿਵ ਹੈ, ਐਜੂਕੇਸ਼ਨ ਵਾਲਾ ਇਨਵਾਇਰਮੈਂਟ ਹੈ, ਅਤੇ ਬੱਚੇ ਬਹੁਤ ਅੱਛਾ ਗਰੂਮ ਕਰਦੇ ਆ ਆਪਣੇ ਆਪ ਨੂੰ ਔਰ ਬਹੁਤ ਸਕਸੈਸਫੁਲ ਰਹਿੰਦੇ ਆ। ਫਾਰਮਾਕੋਲੋਜੀ ਕੀ ਲੈਬ ਹੈ ਹਮਾਰੀ, ਉਸਮੇ ਮਾਸਟਰ ਪ੍ਰੋਗਰਾਮ ਜੋ ਹੈ ਉਹ ਸਟੂਡੈਂਟ ਜੋ ਹੈ ਵੋ ਮਾਸਟਰ ਪ੍ਰੋਗਰਾਮ ਜੋ ਮੈਂ ਜੋ ਐਡਮਿਸ਼ਨ ਲੈਤੇ ਹੈ ਵੋ ਰਿਸਰਚ ਕੇ ਅੰਡਰ ਜਬ ਆਤੇ ਹੈ ਸੈਕਿੰਡ ਸੈਮ ਮੇ ਥੀਸਿਸ ਕੰਪਲੀਟ ਕੇ ਲਈ ਆਪਣੀ, ਤੋ ਵੋ ਰਿਸਰਚ ਜੋ ਹੈ ਵੋ ਦੇਖ ਰਹੇ ਹੈ ਆਪ ਸਟੂਡੈਂਟ ਜੋ ਹੈ ਵੋ ਰਿਸਰਚ ਪਰਫਾਰਮ ਕਰ ਰਹੇ ਹੈ, ਐਨੀਮਲ ਟੈਸਟਿੰਗ ਚੱਲ ਐਨੀਮਲਸ ਕੇ ਉੱਪਰ ਡਰੱਗਸ ਕੀ ਟੈਸਟਿੰਗ ਚੱਲ ਰਹੀ ਹੈ ਆਪ ਦੇਖ ਸਕਦੇ ਹੈ, ਠੀਕ ਹੈ, ਯੂ ਕੈਨ ਸੀ ਈਜ਼ੀਲੀ ਵੋ ਰੋਟਾ ਪੇਪਰ ਕੇ ਉੱਪਰ ਕੰਮ ਕਰ ਰਹੇ ਹੈ, ਕੁਛ ਡਰੱਗਸ ਜੋ ਹੈ ਕੈਮੀਕਲਸ ਜੋ ਹੈ ਕਿਆ ਹੋਗੇ ਸਾਈਡ ਇਫੈਕਟਸ ਹੈ, ਕੈਸੇ ਉਹ ਇਫੈਕਟ ਕਰਤੀ ਹੈ ਹਮਾਰੀ ਬਾਡੀ ਮੇ, ਕਿਆ ਉਨਕਾ ਏਡੀਐਮਈ ਹੈ, ਐਬਜ਼ੋਰਪਸ਼ਨ ਰਿਜ਼ੋਲਿਊਸ਼ਨ, ਕਿਆ ਉਸਕਾ ਮੈਟਾਬੋਲਿਜ਼ਮ ਹੈ ਹਮਾਰੀ ਬਾਡੀ ਮੇ, ਵੋ ਸਾਰੀ ਜੋ ਟੈਸਟਿੰਗ ਹੈ ਵੋ ਹਮ ਇਸੀ ਕੋਲੋਜੀ ਲੈਬ ਜੋ ਹੈ ਉਸਮੇ ਪਰਫਾਰਮ ਕਰਤੇ ਹੈ, ਠੀਕ ਹੈ, ਆਪ ਦੇਖ ਸਕਦੇ ਹੈ ਹਮਾਰੇ ਸਟੂਡੈਂਟਸ ਔਰ ਬਾਕੀ ਜੋ ਹੈ ਸਟੂਡੈਂਟਸ ਵੀ ਆਪਕੋ ਬਤਾ ਸਕਦੇ ਹੈ। ਓਕੇ, ਇਹ ਗੈਲਿਕ ਐਸਿਡ ਜੋ ਹੈ ਕੈਮੀਕਲ ਹੈ ਜੋ ਇਨਫਲੇਮੇਸ਼ਨ ਮੇ ਯੂਜ ਹੋਤਾ ਹੈ, ਯੂਨਕੇ ਡਾਇਲਿਊਸ਼ਨਸ ਕਰਕੇ ਉਸਕੀ ਕਿਆ ਇਫੈਕਟ ਹੈ ਉਸਕਾ ਇਨਫਲੇਮੇਸ਼ਨ ਮੇ, ਕਿਤਨੀ ਡੋਜ਼ ਦੀ ਜਾਏ ਪੇਸ਼ੈਂਟ ਕੋ ਜਿਸਸੇ ਵੋ ਇਨਫਲੇਮੇਸ਼ਨ ਜੋ ਹੈ ਵੋ ਠੀਕ ਹੋ ਜਾਏ, ਤੋ ਉਸ ਕੇ ਉੱਪਰ ਜੋ ਐਕਸਪੈਰੀਮੈਂਟ ਹੈ ਵੋ ਚੱਲ ਰਿਹਾ ਹੈ। ਅੱਛਾ, ਡਾਇਲਿਊਸ਼ਨ ਗੈਲਿਕ ਐਸਿਡ ਕੇ ਸਾਥ ਮੋਨਿਟਰੀ ਐਕਟੀਵਿਟੀ, ਠੀਕ ਹੈ, ਇਹ ਡਾਇਲਿਊਸ਼ਨ ਜੋ ਹੈ ਵੋ ਲੋਕ ਐਂਟੀ ਆਕਸੀਡੈਂਟ ਐਕਟੀਵਿਟੀ, ਅੱਛਾ ਵੋ ਐਂਟੀ ਆਕਸੀਡੈਂਟ ਐਕਟੀਵਿਟੀ ਜੋ ਹੈ ਵੋ ਵੀ ਪਰਫਾਰਮ ਕਰੇਗੀ ਗੈਲਿਕ ਐਸਿਡ ਕੇ ਉੱਪਰ, ਆਕਸੀਡੇਸ਼ਨ ਜੋ ਹੈ ਵੋ ਦੈਟ ਇਜ਼ ਅ ਫਿਨੋਮੀਨਾ ਦੈਟ ਕੋਜ਼ ਕੈਂਸਰ ਇਨ ਆਰ ਬਾਡੀ, ਠੀਕ ਹੈ, ਤੋ ਐਂਟੀ ਆਕਸੀਡੈਂਟਸ ਜੋ ਹੋਤੇ ਹੈ ਵੋ ਐਂਟੀ ਕੈਂਸਰ ਏਜੈਂਟਸ ਕੇ ਤੌਰ ਪਰ ਯੂਜ਼ ਕੀਏ ਜਾਤੇ ਹੈ, ਤੋ ਸਟੂਡੈਂਟ ਜੋ ਹੈ ਵੋ ਗੈਲਿਕ ਐਸਿਡ ਕੀ ਐਂਟੀ ਆਕਸੀਡੈਂਟ ਐਂਡ ਐਂਟੀ ਐਕਟੀਵਿਟੀ ਜੋ ਹੈ ਵੋ ਚੈੱਕ ਕਰ ਰਹੇ ਹੈ, ਜੋ ਸਟੂਡੈਂਟਸ ਹੈ ਜੋ ਜਬ ਆਪਣਾ ਵਰਕ ਪਰਫਾਰਮ ਕਰ ਲੈਤੇ ਹੈ ਰਿਸਰਚ ਲੈਬ ਮੇ, ਆਫਟਰ ਵਰਕ ਪਰਫਾਰਮੈਂਸ ਵੋ ਆਪਣੀ ਜੋ ਥੀਸਿਸ ਰਾਈਟਿੰਗ ਹੈ ਵੋ ਕਰਦੇ ਹੈ, ਆਪ ਦੇਖ ਸਕਦੇ ਹੈ ਸਟੂਡੈਂਟ ਜੋ ਹੈ ਵੋ ਆਪਣਾ ਥੀਸਿਸ ਰਾਈਟ ਕਰ ਰਹੇ ਹੈ, ਜੋ ਕੰਟੈਂਟ ਹੈ ਵੋ ਲਿਟਰੇਚਰ ਜੋ ਹੈ ਵੋ ਸਰਚ ਕਰਕੇ ਰਿਸਰਚ ਜੋ ਹੈ ਉਸਕੋ ਇੱਕ ਕੰਪਾਈਲੇਸ਼ਨ ਦੀ ਜਾ ਰਹੀ ਹੈ, ਲਾਈਕ ਅੱਛਾ ਕੌਨ ਸੀ ਐਂਟੀ ਚੈੱਕ ਕਰ ਰਹੇ ਹਾਂ, ਸੋ ਕੌਨ ਸੀ ਡਰੱਗ ਕਿਆ ਕੰਮ ਕਰ ਰਹੇ ਹਾਂ ਐਂਟੀ ਐਂਜਾਈਟੀ, ਹਾਂਜੀ ਮਿਸ, ਓਕੇ ਓਕੇ, ਇਹ ਜੋ ਹੈ ਸਟੂਡੈਂਟ ਇਹ ਰੋਟਾ ਰੋਡ ਕੇ ਉੱਪਰ ਐਂਟੀ ਐਂਜਾਈਟੀ ਐਕਟੀਵਿਟੀ ਜੋ ਹੈ ਵੋ ਚੈੱਕ ਕਰ ਰਹੇ ਹੈ, ਇਹ ਜੋ ਰੈਟਸ ਆਪ ਦੇਖ ਸਕਦੇ ਹੈ ਇਨ ਜੋ ਰੈਟਸ ਹੋਤੇ ਹੈ ਨਾ, ਇਨਕੋ ਜੋ ਡਰੱਗਸ ਜਿਸਕੀ ਇਹ ਐਕਟੀਵਿਟੀ ਚੈੱਕ ਕਰਨਾ ਚਾਹਤੇ ਹੈ ਵੋ ਡਰੱਗਸ ਦੀ ਜਾਤੀ ਹੈ, ਉਸ
उसके बाद इस मोटा रोड के ऊपर वो देखते हैं कि इसकी एक्टिविटी को क्या फ़र्क पड़ा है, कितनी उसको एंजाइटी फील हो रही है। तो एंटी एंजाइटी जो ड्रग्स होती हैं उनकी टेस्टिंग के लिए रोटा रोड यूज़ की जाती है, और देख सकते हैं आप जो ये रैट्स हैं इनके साथ के थ्रू ड्रग की टेस्टिंग करते हैं। तो हमारा लेक्चर हॉल 4 है, यहाँ पे हम 7 सेम 8 सेम की क्लासेज में हमारे टीचर्स के डिफरेंट डिफरेंट कैबिन्स हैं टीचर्स के, ठीक है।